हाँ जी मुंडे सत श्री अकाल नमस्कार ते अस्सलाम वालेकुम की हाल चाल आ सैट तों ते लो भाई ले आंदी तुहाडे लई एक होर नवी वीडियो अपने ट्रैवल जट दी। जिदा तुसीं देखिया लास्ट एपीसोड विच भाई आपां बाय कीता सी अपना न्यू वेयरहाउस नहीं मतलब न्यू शोरूम। ते किदा लग्गिया तुहानूं शोरूम? तुसीं वीडियो नूं बहुत प्यार दित्ता, थैंक यू सो मच यारो। ते आ गड्डी तुहानूं याद ही होणी, कुछ नहीं मैंने लगा कोई होर से। आ गड्डी भाई जी आप चोरी करके लिया उदो शहर में जो आप पैसे लैन गए थे बैनी जट। तुम सोचोगे भाई बैनी जट इतने की करता मुंडो? आप शोरूम च गड्डिया ट्रैक्टर ट्रूक्टर कुछ भी ठीक कर ली आप बैनी जट न भाई मकैनिक रख लिया। हूँ तो हूँ बैनी जट ने आ गड्डी वेखो भाई जी आप पिछली बार चोरी करके लिया गड्डी का वेखो की करता। नंबर प्लेट भी ब्राड टीवी अपनी BMW M4 सिरा। तो बैनी जट बई ने गड्डी सैट करती। तो अज का जोड़ा काम आ बई जिदा तुम देख सकते अपना जोड़ा शोरूम आ ये खाली आ। तो अज हूँ अपना बई एक ऑर्डर आया है, ऑर्डर कहड़ा वो तुम हौली हौली दसते हैं। पर उस तो पहल जिन्हें भी मेरे बई देखते दे पे आ एक बार लाइक जरूर कर दो अपने ड्राइवर जट लिए। इधर वेखो मुंडियो जसदा कि नहीं सिरा लाया पाया मुंडियो। तो आ गड्डी हूँ अपने रखी आ अपने ड्राइवर जट ने। तो सानू हूने हूने बई एक ऑर्डर आया टुटे ट्रैक्टर का पुराने ट्रैक्टर का। तो बई वेचदा गा उन्होंने चार पैसे दे के आप तो ले लाँगे बई, क्योंकि हूँ जो अपना जिदा तुम देख सकते हैं शोरूम आ इतने आप अपने ट्रैक्टर का लिया के खड़ाने नहीं बई। इतने जोड़े भी कोई अपने सैकेंड हैंड ट्रैक्टर मिलते हैं वो लिया के इतों आप रिपेयर करके अगे बंदा वेच दे है ना। सो इदा फायदा भी है। सो ता करके बई हूँ जोड़ा मैनू अज का ऑर्डर आया गा वो बई कहता इतने आ सकते हैं तो वो ट्रक ट्रुक सारा कुछ रेडी आ। मैं क्या जरूर बई हूँ अपना पहला काम आ मुंडे क्यों ना करा आप। हूँ आप उत्थे जाने तो ट्रैक्टर जोड़े उन्हें उदे कोल होणगे वो लैके आने फिर उन्होंने आप इत्थे लावांगे। आ की हो गया वो थोड़ी कुड़ी नूं हैल्प की लोड़ आ मुंडे। हाँ इहदा बॉयफ्रेंड पुछिए की कहिंदी। हैलो हैलो बीबा, अरे क्या चाहिए तेरे को? ले ये क्यों गड्डी च बह गई? असी कुछ कहा इहनूं? किधर जाना तू? Would you open your fucking eyes? चलो भाई देख दे आपा गड्डी। Please give me a ride. I can't do it. I can't marry him. In that case. ओले यार. Just get me out of here, please. I live in Vinewood Hills, Kimball Hill Drive. मुड़ो की करिए? इदी हेल्प करिए के रहंदी है? सोनी गड्डी देख के भाई एदा बह जांदी है। गड्डी crazy. He's the crazy one, not me. Talk about angry. कुड़िए उतर जा। उतर जा। उतर जा। वेरी गुड। असी तेनू मारना नहीं चाहते पर सानू साढ़े काम बथेरे कुड़ी मुड़ो। कुड़ी इतने विआह करवाउण आई सी साडी गड्डी का देखो यार शीशा तोड़ता कढ़नी पई मैनू मल्लो मल्ली भाई नहीं तो उहदे मार देनी सी। पर चलो अपना ड्राइवर जट हुण पग बन्नी आ ते थोड़ी जी रिस्पैक्ट बनती है ना। हुण बाई ने अपने ने पग बन्नी तो थोड़ी जी रिस्पैक्ट तो बनती बई। सो तो आप गोली मार के भजाती कुड़ी। सो तो करके कि कोई होर पंगा ना पवे तो हुण आप जिहड़े काम जाना बई वो काम कर लिए आप ट्रैक्टर लभणे आ अपने नहीं मतलब ट्रैक्टर लैके आने वो तो ट्रक च चढ़ा के ट्रक तो जिदा तुम देख सकते इतने वाधू खड़े अचक वाधू काम चलता ट्रकों का। तो तुम बई अपनी आ दसो BMW दसो कि लगती तुम सिरा ना ओहो तेल भरा लेने मुंडे तेल बहुत खाती है क्योंकि तुम्हें भी पता V8 इंजन है इस ओके ये कि तेल नहीं भरता। हाँ पेट्रोल पंप बंद लगता मैनू शाबाश अगले पेट्रोल पंप ते जाने मुंडे। नहीं रीसा बई ते तेल पेट्रोल पंप तो मैनू याद आ बई अपने ट्रैवल जट दे कपड़े चेंज कराइए कि रहन दी हजे ही रख दे हजे ही रखने कोई ठंड आ गई थोड़ी जी ठंड आ दे बई इधरों भरया जाता तेल पूरा कर लिया आप। हाँ जी तुहानू कुछ चाहिए तो मुंडो गड्डी का कलर दस्यो अपनी येलो गड्डी जचदी है कि आप चेंज कराइए कोई तुम दसो ये कमेंट करके जरूर दस्यो। तो आप भाई अपना ट्रैवल जट के पेंड ही जाना सी क्योंकि उत्थे अपने गुआढ़ियों ने उन्होंने ट्रैक्टर जोड़े वेचने ना वो तुम दिखाने उत्थे मेरा बई कहता लोड करी बैठा होगा पर आ गड्डी दे भाई पटाके जो मार दी ना मतलब क्या ही बात है बई क्या ही बात आ सिरा गलबात हुई पी है। हाँ देखो रेस दे के जो छनी उदो जे पटाके बजते बई आए हाए हाए नज़ारे ही आ जाते हैं। तो लो भी मुंडियो आप पहुँच चुके हैं अपने ट्रैवल जट के पेंड। तो आ गड्डी मैं तां रखी है बई ये भजदी बहुत बंदा बोर भी नहीं हुंदा क्योंकि इहदी आवाज़ बहुत प्यारी आ।
ਤੇ ਇੱਥੇ ਹੁਣ ਆਪਣੇ ਗਵਾਂਢੀ ਲੱਭਣੇ ਪੈਣੇ ਬਈ ਕਿਉਂਕਿ ਆਹ ਦੇਖੋ ਕਬਾੜ ਦਾ ਕੰਮ ਤਾਂ ਇੱਥੇ ਹੀ ਪਿਆ ਹੈਗਾ ਮੈਨੂੰ ਲੱਗਦਾ ਘਰ ਤਾਂ ਉਹਦਾ ਇਹੀ ਆ ਅਤੇ ਟਰੱਕ ਪਤਾ ਨਹੀਂ ਉਹਨਾਂ ਨੇ ਕਿੱਥੇ ਲਾਇਆ ਹੋਣਾ ਚਲੋ ਆਪਾਂ ਵੇਟ ਕਰਦੇ ਹਾਂ ਇੱਥੇ ਉਹ ਥੋਡੀ ਨੂੰ ਏ ਡਰਾਈਵਰ ਆ ਦਿਖਿਆ ਨਹੀਂ ਤੈਨੂੰ ਯਾਰ ਅੱਗੇ ਗੱਡੀ ਠੋਕ ਲਈ ਬਈ ਇੱਧਰ ਇੱਕ ਸ਼ਰੇਆਮ ਮੁੰਡੇ ਉਹ ਮਿਲਟਰੀ ਵਾਲਿਆਂ ਦਾ ਜਹਾਜ਼ ਡਿੱਗੂ ਮੈਨੂੰ ਲੱਗਦਾ ਪਰ ਆਹ ਦੇਖੋ ਯਾਰ ਗੱਡੀ ਠੋਕ ਲਈ ਔਖਾ ਯਾਰ ਬਾਈ ਦੇਖੋ ਤੁਸੀਂ ਪੂਰਾ ਕੰਮ ਖਰਾਬ ਆ ਅਤੇ ਆਹ ਦੇਖੋ ਮੁੰਡੇ ਇੱਥੇ ਕਬਾੜੀਆਂ ਦਾ ਕੰਮ ਆ ਮਤਲਬ ਇੱਥੇ ਟਰੈਕਟਰ ਜਿਹੜੇ ਵੀ ਹੋਣਗੇ ਇਹਨਾਂ ਤੋਂ ਜਿਹੜੇ ਆਪਾਂ ਲੈਣੇ ਆ ਅੱਜ ਅਤੇ ਉਹ ਚੱਕ ਕੇ ਨਾ ਫਿਰ ਆਪਾਂ ਲੈ ਕੇ ਜਾਂਦੇ ਦੇਖਦੇ ਹਾਂ ਟਰੱਕ ਇੱਥੇ ਕਿੱਥੇ ਖੜਾ ਹੈਗਾ ਬਾਈ ਚਲੋ ਬਾਈ ਦੇਖਦੇ ਹਾਂ ਕਿੱਥੇ ਖੜਾ ਹੈਗਾ ਟਰੱਕ ਜਿਹੜੇ ਆਪਣਾ ਨੂੰ ਕਿਹਾ ਬਾਈ ਨੇ ਬੱਲੇ ਬੱਲੇ ਮੁੰਡੇ ਆਹ ਦੇਖੋ ਸ਼ਾਬਾਸ਼ ਇਹੀ ਲੱਗਦਾ ਮੈਨੂੰ ਤਾਂ ਪਰ ਆ ਲੱਗਦਾ ਤਾਂ ਇਹੀ ਇਹੀ ਬੱਲੇ ਬੱਲੇ ਬਾਈ ਆਹ ਦੇਖੋ ਕਿਹੜੇ ਕਿਹੜੇ ਟਰੈਕਟਰ ਖੜੇ ਬਾਈ ਉੱਤੇ ਸਵਰਾਜ 855 ਅਤੇ ਫਾਰਮ ਟਰੈਕ ਲੈ ਬਾਈ ਇਹਨਾਂ ਨੇ ਤਾਂ ਕਿਹਾ ਸੀ ਬਾਈ ਅਸੀਂ ਮਤਲਬ ਯੂਜ ਟਰੱਕ ਮਤਲਬ ਯੂਜਡ ਜਿਹੜੇ ਆਪਣੇ ਚੱਲੇ ਹੋਏ ਟਰੈਕਟਰ ਉਹ ਅਜੇ ਤਾਂ ਮੈਨੂੰ ਨਵੇਂ ਹੀ ਲੱਗਦੇ ਬਾਈ ਤੁਹਾਡੇ ਕੀ ਖਿਆਲ ਆ ਆਹ ਦੇਖੋ ਤੁਸੀਂ ਆਹ ਫਾਰਮ ਟਰੈਕ ਤਾਂ ਮੈਨੂੰ ਪੂਰਾ ਨਵਾਂ ਲੱਗਦਾ ਪਰ ਆਹ ਜਿਹੜਾ ਪਿੱਛੇ 855 ਖੜਾ ਇਹਦਾ ਕਲਰ ਮਾੜਾ ਕਿ ਮੈਨੂੰ ਕਾਲੇ ਜਿਹੀ ਸ਼ੇਪ 'ਚ ਲੱਗਦਾ ਪਰ ਪਤਾ ਨਹੀਂ ਬਾਕੀ ਤੁਸੀਂ ਦੱਸੋ ਮੁੰਡੇ ਪਰ ਚਲੋ ਕੋਈ ਨਾ ਆਪਾਂ ਨੂੰ ਤਾਂ ਬਾਈ ਲੱਖ ਦੇ ਆ ਦੋਵੇਂ ਟਰੈਕਟਰ ਮਿਲ ਗਏ ਆ 50,000 ਦਾ ਇੱਕ ਇੰਡੀਆ ਦੇ ਨਹੀਂ ਇਹ ਡਾਲਰਾਂ ਦੀ ਗੱਲ ਆ ਐਵੇਂ ਤੁਹਾਨੂੰ ਕਹਿ ਦਈਏ ਅਤੇ ਆਹ ਟਰੈਕਟਰ ਮੁੰਡੇ ਆਪਾਂ ਇਹਨਾਂ ਤੋਂ ਲਏ ਸੀਗੇ ਅਤੇ ਆਹ ਟਰੈਕਟਰ ਹੁਣ ਆਪਾਂ ਸ਼ੋਰੂਮ 'ਚ ਲਿਜਾ ਕੇ ਖੜਾਉਣੇ ਆ ਅਤੇ ਉੱਥੋਂ ਫਿਰ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਮੋਡੀਫਾਈ ਕਰਕੇ ਹੈ ਨਾ ਬੰਦਾ ਵੇਚ ਵੂਚ ਦਿੰਦਾ ਤਾਂ ਵਧੀਆ ਅਤੇ ਹੁਣ ਆਪਾਂ ਨਿਕਲਦੇ ਹਾਂ ਡਰਾਈਵਰ ਦੇ ਪਿੰਡੋਂ ਅਤੇ ਬਾਕੀ ਆਹ ਦੇਖੋ ਬਾਈ ਹੁਣ ਪਿੰਡ ਜਾਂਦੇ ਤਾਂ ਸੀਗੇ ਬਾਈ ਮੈਂ ਸੋਚਦਾ ਆਪਾਂ ਆਪਣੀ ਸਕਾਰਪੀਓ ਵੀ ਚੜ੍ਹਾ ਕੇ ਲੈ ਜਾਂਦੇ ਹਾਂ ਪਿੱਛੇ ਹੈ ਨਾ ਕਿਉਂ ਨਹੀਂ ਕਿਉਂਕਿ ਜੇ ਟਰੈਕਟਰ ਨੂੰ ਥੋੜ੍ਹਾ ਪਿੱਛੇ ਨੂੰ ਕਰਤਾ ਆਪਾਂ ਤਾਂ ਫਿਰ ਸਹੀ ਬਾਈ ਫਿਰ ਸਹੀ ਹੈ ਨਾ ਕਿਉਂਕਿ ਅੱਜ ਲਈ ਇੰਨਾ ਹੀ ਸਹੀ ਹੈ ਕਿਉਂਕਿ ਆਹ ਦੇਖੋ ਤੁਸੀਂ ਮਾੜਾ ਕਿਉਂਕਿ ਜਗ੍ਹਾ ਘੱਟ ਲੱਗਦੀ ਮੈਨੂੰ ਪਿੱਛੇ ਬਾਕੀ ਚਲੋ ਕੋਈ ਚੱਕਰ ਨਹੀਂ ਆਪਣੀ BMW ਤਾਂ ਇੱਥੇ ਲਾਤੀ ਹੁਣ ਮੈਂ ਕਿਉਂਕਿ ਆਪਣਾ ਬਾਈ ਉਹ ਕੀ ਕਹਿੰਦੇ ਹੁੰਦੇ ਆ ਰਾਮੂ ਭਈਏ ਨੂੰ ਇੱਥੇ ਕਹਿ ਦਾਂਗੇ ਜਿਹੜਾ ਆਪਣਾ ਗੁਆਂਢੀ ਆ ਕਿ ਸਾਡੀ ਬਾਈ BMW ਗੱਡੀ ਤੂੰ ਘਰੇ ਲੈ ਜੀ ਅਤੇ ਮੁੰਡੇ ਜਿਹੜੇ ਆਪਾਂ ਹੁਣ ਕੰਮ ਸਟਾਰਟ ਕਰਨ ਲੱਗੇ ਹਾਂ ਮਤਲਬ ਆ ਟਰੈਕਟਰ ਨੂੰ ਲਿਜਾ ਕੇ ਉੱਥੇ ਆਪਾਂ ਬੈਨੀ ਜੱਟ ਨੂੰ ਕਹਿਣਾ ਬਾਈ ਚੈੱਕ ਚੁੱਕ ਕਰ ਇਹਨਾਂ ਨੂੰ ਉਹ ਪਾਸੇ ਮਤਲਬ ਜੇ ਕੋਈ ਖਰਾਬੀ ਖਰੂਬੀ ਤਾਂ ਨਹੀਂ ਇਹਨਾਂ 'ਚ ਉਹ ਯਾਰ ਇੱਕ ਟ੍ਰੈਫਿਕ ਬਹੁਤ ਆ ਬਾਈ ਸ਼ਹਿਰ 'ਚ ਕਿਉਂਕਿ ਜੇ ਕੋਈ ਖਰਾਬੀ ਖਰੂਬੀ ਹੋਈ ਬਾਈ ਫਿਰ ਤਾਂ ਆਪਾਂ ਘਾਟੇ 'ਚ ਜਾਵਾਂਗੇ ਕਿਉਂਕਿ ਤੁਹਾਨੂੰ ਪਤਾ ਹੀ ਆ ਇੰਜਨ ਉਂਜਨ ਬੰਨਣੇ ਸੌਖੇ ਨਹੀਂ ਹੁੰਦੇ ਕੋਈ ਵੀ ਟਰੈਕਟਰ ਦੇ ਅਤੇ ਬਾਕੀ ਚੱਲਦੇ ਹੁਣ ਬਾਕੀ ਇਹ ਤਾਂ ਹੁਣ ਉੱਥੇ ਜਾ ਕੇ ਆਪਾਂ ਬੈਨੀ ਜੱਟ ਨੂੰ ਆਪਣਾ ਕੰਮ ਹੋ ਗਿਆ ਬਾਈ ਆਪਣਾ ਮੇਨ ਕੰਮ ਤਾਂ ਹੋ ਗਿਆ ਮਤਲਬ ਆਪਾਂ ਜਿਹੜੇ ਟਰੈਕਟਰ ਲੈਣੇ ਸੀ ਉਹ ਲਿਆਂਦੇ ਆ ਹੁਣ ਅੱਗੇ ਆਪਣੇ ਬੈਨੀ ਮਕੈਨਿਕ ਦਾ ਕੰਮ ਆ ਬਾਈ ਉਹਨੇ ਕੀ ਕਰਨਾ ਕੀ ਨਹੀਂ ਇਹਨਾਂ ਟਰੈਕਟਰਾਂ ਨਾਲ ਅਤੇ ਬਾਅਦ 'ਚੋਂ ਜੇ ਕੋਈ ਆਪਣੇ ਨੂੰ ਆਉਂਦਾ ਕੋਈ ਆਫਰ ਉਫਰ ਕੀ ਕਿਸੇ ਨੇ ਟਰੈਕਟਰ ਲੈਣਾ ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਬਾਈ ਅਤੇ ਜੇ ਤੁਹਾਡੇ 'ਚੋਂ ਵੀ ਕਿਸੇ ਨੇ ਲੈਣਾ ਹੋਵੇ ਬਾਈ ਟਰੈਕਟਰ ਤਾਂ ਤੁਸੀਂ ਵੀ ਸਾਨੂੰ ਕੰਟੈਕਟ ਕਰ ਸਕਦੇ ਆ ਤਾਂ ਡਿਲੀਵਰੀ ਸਾਡਾ ਡਰਾਈਵਰ ਜੱਟ ਹੀ ਕਰੂਗਾ ਤੁਹਾਡੇ ਘਰ ਤਾਂ ਤੁਸੀਂ ਦੱਸ ਸਕਦੇ ਆ ਨੰਬਰ ਤੁਹਾਨੂੰ ਦੇ ਦਾਂਗੇ ਡਰਾਈਵਰ ਜੱਟ ਦਾ ਆਪਣੇ ਦਾ ਅਤੇ ਕਿਉਂਕਿ ਹੁਣ ਆਪਣਾ ਬਾਈ ਜਿਹੜਾ ਸ਼ੋਰੂਮ ਆ ਉੱਥੇ ਇਹੀ ਕੰਮ ਕਰਨਾ ਆਪਾਂ ਅਤੇ ਆਪਾਂ ਟਰੱਕ ਦੇ ਵਿੱਚ ਬੈਠੇ ਹਾਂ ਅੱਗੇ ਜਾਂਦੀ ਜੈਗੂਆਰ ਪਰ ਜੈਗੂਆਰ ਵਾਲਾ ਭਜਾਉਂਦਾ ਨਹੀਂ ਇੱਦੂ ਤੇ ਤਾਂ ਸਾਡਾ ਬਾਈ ਟਰਾਲਾ ਹੀ ਭੱਜਦਾ ਪਾਸੇ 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 ਮੁੰਡੇ ਬੱਲੇ ਬਾਈ ਅਤੇ ਬਾਈ ਦੇਖਦੇ ਹਾਂ ਉੱਥੇ ਬੈਨੀ ਜੱਟ ਆਪਣਾ ਕੀ ਕਹਿੰਦਾ ਕਿਉਂਕਿ ਬਾਈ ਜੇ ਆਪਾਂ ਹੁਣ ਇਹ ਜਿਹਾ ਕੰਮ ਸਟਾਰਟ ਕੀਤਾ ਆਪਣਿਆਂ ਨੂੰ ਕੋਈ ਹਲਕੀ ਚੀਜ਼ ਚਾਹੀਦੀ ਹੈ ਕਿਤੇ ਜਾਣ ਆਉਣ ਮਤਲਬ ਹਲਕੀ ਚੀਜ਼ ਦਾ ਭਾਵ ਮਤਲਬ ਆਪਣਿਆਂ ਨੂੰ ਬਾਈ ਕੋਈ 2 ਟਾਇਰਾਂ ਵਾਲਾ ਮੋਟਰਸਾਈਕਲ ਜਾਂ ਆਪਣੀ BMW ਗੱਡੀ ਉਹ ਵੀ ਬਹੁਤ ਭੱਜਦੀ ਆ ਉਹ ਜੀ ਚੀਜ਼ ਹੀ ਚਾਹੀਦੀ ਆਪਣਿਆਂ ਨੂੰ ਕਿ ਹਲਕਾ ਮਤਲਬ ਹੈ ਨਾ ਛੇਤੀ ਬੰਦਾ ਭਜਾ ਭਜੂ ਕੇ ਜਾ ਸਕਦਾ ਕਿਤੇ ਨਾ ਕਿਤੇ ਸੋ ਉਹ ਹੁਣ ਮੈਂ ਬੈਨੀ ਜੱਟ ਨਾਲ ਕਰਦਾ ਗੱਲ ਜੇ ਕੋਈ ਇਹ ਪਤਾ ਕੋਈ ਮੋਟਰਸਾਈਕਲ ਦਾ ਕੋਈ ਸੈਕਿੰਡ ਹੈਂਡ ਬਾਈ ਉਹ ਆਪਾਂ ਆਪਣੇ ਡਰਾਈਵਰ ਜੱਟ ਨੂੰ ਲੈ ਕੇ ਦੇਣਾ ਪਰ ਫਿਲਹਾਲ ਅੱਜ ਦਾ ਜਿਹੜਾ ਆਪਣਾ ਕੰਮ ਸੀ ਮੁੰਡੇ ਆਹ ਦੇਖੋ ਤੁਸੀਂ ਆਪਣਾ ਝੋਟਾ ਦੇਖੋ ਅੱਗੇ ਬਾਈ ਆ ਜਿਹੜਾ ਟਰੱਕ ਆ ਦੇਖੋ ਕਿੱਦਾਂ ਲਿਪੜ ਗਿਆ ਪਤਾ ਨਹੀਂ ਤੁਹਾਨੂੰ ਦਿਖਦਾ ਹੋਣਾ ਕਿ ਨਹੀਂ ਪਰ ਆਹ ਦੇਖੋ ਪੂਰਾ ਮਤਲਬ ਕੰਮ ਖਰਾਬ ਹੋਇਆ ਪਿਆ ਪਰ ਜਹਾਜ਼ ਇੰਨੇ ਫਿਰਦੇ ਬਾਈ ਮੈਨੂੰ ਇਹ ਡਰ ਆ ਕੋਈ ਆਪਣਾ ਸ਼ੋਰੂਮ 'ਚ ਨਾ ਜਹਾਜ਼ ਜੂ ਡਿੱਗ ਪਏ ਕਿਉਂਕਿ ਨਵਾਂ ਲਿਆ ਸ਼ੀਸ਼ੇ ਲੱਗੇ ਆ ਕਿਉਂਕਿ ਨੁਕਸਾਨ ਬਹੁਤ ਹੋ ਜਾਣਾ ਬਾਈ ਅਤੇ ਲਓ ਵੀ ਮੁੰਡੇ ਸਿੱਧੀ ਸੜਕ ਸੀਗੀ ਆਪਣਾ ਈਜ਼ੀ ਕੰਮ ਸੀ ਅੱਜ ਦਾ ਪਰ ਆਪਾਂ ਜਾਣਾ ਕਿੱਧਰ ਦੀ ਆ ਮੈਂ ਰਸਤਾ ਭੁੱਲ ਜਾਂਦਾ ਹੁੰਦਾ ਹਮੇਸ਼ਾ ਆ ਇੱਧਰ ਦੀ ਚੜ੍ਹਨਾ ਓਕੇ ਓਕੇ ਇੱਧਰ ਦੀ ਤਾਂ ਐਂਟਰੀ ਆ ਐਂਟਰੀ ਵਾਲੇ ਰਸਤੇ ਰਾਹੀਂ ਚੱਲੀਏ ਬਈ ਅਤੇ ਪਿੱਛੋਂ ਦੀ ਲੈ ਕੇ ਜਾਣਾ ਯਾਰ ਕਿਉਂਕਿ ਐਂਟਰੀ ਤੋਂ ਤਾਂ ਬੰਦੇ ਜੇ ਕੋਈ ਦੇਖਣ ਆਊਗਾ ਸ਼ੀਸ਼ੇ ਵਿੱਚ ਲੱਗੇ ਫਿਰ ਸਹੀ ਆ ਜੇ ਹੁਣ ਆਪਾਂ ਪਿੱਛੋਂ ਦੀ ਸਮਾਨ ਲੈ ਕੇ ਜਾਂਦੇ ਹਾਂ ਤਾਂ ਫਿਰ ਪਿੱਛੋਂ ਦੀ ਲੈ ਕੇ ਜਾਵਾਂਗੇ ਨਾ ਹੁਣ ਜੇ ਆਪਾਂ ਮਤਲਬ ਸਮਾਨ ਲੈ ਕੇ ਜਾਣਾ ਕੁਛ ਰੱਖਣਾ ਸ਼ੋਰੂਮ 'ਚ
ਕੋਈ ਚੀਜ਼ ਲਾਉਣੀ ਆ ਤਾਂ ਇਹ ਪਿਛਲਾ ਰਸਤਾ ਬੈਸਟ ਆ ਬਾਈ। ਇੱਧਰ ਵੇਖੋ ਲਓ ਵੀ ਮੁੰਡੇ ਆਪਾਂ ਪਹੁੰਚ ਚੁੱਕੇ ਆਪਣੇ ਸ਼ੋਰੂਮ ਦੇ ਵਿੱਚ ਅਤੇ ਮੌਸਮ ਜਿੱਦਾਂ ਤੁਸੀਂ ਦੇਖ ਸਕਦੇ ਆ ਸਾਡੇ ਵੀ ਅੱਜ 20 ਦਾ ਟੈਂਪਰੇਚਰ ਹੈਗਾ ਅਤੇ ਗੇਮ 'ਚ ਵੀ ਗਰਮੀ ਪੂਰੀ ਆ। ਪਰ ਆਪਣਾ ਟਰੈਵਰ ਜੱਟ ਪਾਈ ਫਿਰਦਾ ਕੋਟ ਬਾਈ, ਇਹਦਾ ਲਵਾਉਂਦੇ ਆ ਕੋਟ ਅਤੇ ਪਾਉਂਦੇ ਆ ਕੈਮ ਕੱਪੜੇ ਅਤੇ ਆਪਣਾ ਬੈਨੀ ਜੱਟ ਬਾਈ ਬੱਲੇ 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 ਬੈਨੀ ਜੱਟ ਬਾਈ ਆਪਣੀ ਵੇਟ ਕਰਦਾ ਪਿਆ ਬਾਈ ਇੱਥੇ। ਨਹੀਂ ਰੀਸਾ ਯਾਰ ਨਹੀਂ ਰੀਸਾ, ਅਤੇ ਆਪਾਂ ਟਰਾਲੇ ਨੂੰ ਮੁੰਡੇ ਇੱਥੇ ਲਾ ਦਿੰਦੇ ਹਾਂ। ਟਰਾਲਾ ਤਾਂ ਇਹ ਕਿਸੇ ਹੋਰ ਦਾ ਹੈਗਾ, ਪਰ ਆਪਾਂ ਫਿਲਹਾਲ ਇਹਨੂੰ ਨਾ ਇੱਥੇ ਲਾ ਦਈਏ ਕਿਉਂਕਿ ਮੋੜ ਕੇ ਲਾਉਂਦੇ ਹਾਂ। ਅਤੇ ਬੈਨੀ ਜੱਟ ਨੂੰ ਕਹਿੰਦੇ ਹਾਂ ਮੁੰਡਾ ਤੇਰਾ ਲਈ ਕੰਮ ਆ ਗਿਆ ਅਤੇ ਹੋ ਜਾ ਕੰਮ ਸਟਾਰਟ, ਤੂੰ ਕਰ ਲਾ ਆਪਣਾ ਕੰਮ ਸਟਾਰਟ ਅਤੇ ਦੇਖਦੇ ਹਾਂ। ਅਤੇ ਲਓ ਵੀ ਮੁੰਡੇ ਆਪਣੇ ਦੋ ਟਰੈਕਟਰ ਫਾਰਮ, ਇਹ ਆਪਣੇ ਨਹੀਂ ਇਹ ਕਿਸੇ ਦੇ ਆ, ਅਤੇ ਜਿਨ੍ਹਾਂ ਨੇ ਵੇਚਣੇ ਸੀ ਅਤੇ ਉਹਨਾਂ ਤੋਂ ਲੈ ਕੇ ਆਉਂਦੇ ਆ ਅੱਜ ਆਪਾਂ ਅੱਧੇ ਪ੍ਰਾਈਸ 'ਚ। ਅਤੇ ਹੁਣ ਮੈਨੂੰ ਫਾਰਮ ਟਰੱਕ ਤਾਂ ਨਵਾਂ ਹੀ ਲੱਗਦਾ, ਪਰ ਸਵਰਾਜ ਦਾ ਮੈਨੂੰ ਲੱਗਦਾ ਕੋਈ ਕੰਮ ਕੁੰਮ ਕਰਾਉਣ ਵਾਲਾ ਹੋਊਗਾ, ਬਾਕੀ ਦੇਖਦੇ ਹਾਂ। ਤਾਰੀਏ ਸਵਰਾਜ ਨੂੰ ਦੇਖਦੇ ਹਾਂ ਮੁੰਡੇ ਚੱਲਦਾ ਵੀ ਆ ਕਿ ਨਹੀਂ, ਦੇਖਦੇ ਹਾਂ ਚੈੱਕ ਕਰਦੇ। ਸਟਾਰਟ ਤਾਂ ਹੋ ਗਿਆ, ਰੇਸ ਰੂਸ ਤਾਂ ਦਿੰਦਾ, ਸਟਾਰਟ ਤਾਂ ਹੋ ਗਿਆ ਮੁੰਡੇ ਸਹੀ ਆ। ਦੇਖਣ ਨੂੰ ਤਾਂ ਮੈਨੂੰ ਤਾਂ ਚਲਾ ਚਲੂ ਕੇ ਤਾਂ ਸਹੀ ਲੱਗਦਾ। ਹੁਣ ਫਾਰਮ ਟਰੈਕ ਵੀ ਦੇਖ ਲਈਏ ਬਾਈ ਜੇ ਆਪਣਾ ਸਟਾਰਟ ਹੁੰਦਾ, ਬਾਕੀ ਰੋਕ ਜੋ ਦੇਖਦੇ ਹਾਂ। ਓਕੇ ਮੇਨ ਗੱਲ ਇਹ ਹੁੰਦੀ ਆ ਕਿ ਸਟਾਰਟ ਹੋ ਜਾਵੇ। ਹੋਇਆ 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 ਬਾਈ, ਸਵਰਾਜ 855 ਦੀ ਆਵਾਜ਼ ਜ਼ਿਆਦਾ ਸੀ, ਇਹਦੀ ਆਵਾਜ਼ ਘੱਟ ਆ ਮੈਨੂੰ ਲੱਗਿਆ ਸਟਾਰਟ ਹੀ ਨਹੀਂ ਹੋਇਆ, ਪਰ ਪਹਿਲਾਂ ਤੋਂ ਹੀ ਸਟਾਰਟ ਸੀ ਤਾਂ ਵੇਖੋ ਧੂੰਆਂ ਕਿੱਦਾਂ ਛੱਡਦਾ। ਓਕੇ ਰਿਪੋਰਟ ਬਾਈ। ਅਤੇ ਹੁਣ ਆਪਣੇ ਬੈਨੀ ਜੱਟ ਦਾ ਕੰਮ ਆ ਕਿ ਬਾਈ ਇਹ ਤਾਰ ਲੂਗਾ ਉਹਨਾਂ ਨੂੰ ਹੱਲੇ ਪਿੱਛੇ ਫੱਟਾ ਫੁੱਟਾ ਲਾ ਕੇ, ਅਤੇ ਕਰਦਾ ਮੈਂ ਬੈਨੀ ਜੱਟ ਨਾਲ ਗੱਲ। ਜੇ ਤੁਹਾਨੂੰ ਵੀ ਅੱਜ ਦੀ ਵੀਡੀਓ ਆਪਣੀ ਵਧੀਆ ਲੱਗੀ ਤਾਂ ਬਾਈ ਜ਼ਰੂਰ ਦੱਸਿਓ, ਅਤੇ ਮੈਂ ਕੀ ਸੋਚਦਾ ਸੀ ਕਿ ਆਪਾਂ ਇੱਕ ਮੋਟਰਸਾਈਕਲ ਲੈ ਕੇ ਆਈਏ ਕਿ ਨਹੀਂ, ਅਤੇ ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਬਾਕੀ ਬਾਈ ਆਈ ਹੋਪ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਅਤੇ ਹੋਰ ਦੱਸੋ ਕਿਹੜੇ ਕਿਹੜੇ ਟਰੈਕਟਰ ਲੈ ਕੇ ਆਈਏ ਇੱਥੋਂ ਆਪਾਂ ਆਪਾਂ ਮੇਰਾ ਇਰਾਦਾ ਤਾਂ ਸਾਰੇ ਲਿਆਉਣ ਦਾ, ਪਰ ਹੌਲੀ ਹੌਲੀ ਮੁੰਡੇ। ਅਤੇ ਬਾਕੀ ਦੇਖਦੇ ਹਾਂ ਬਾਈ ਕੀ ਬਣਦਾ। ਅਤੇ ਹੁਣ ਬੈਨੀ ਜੱਟ ਨੂੰ ਆ ਰਿਪੇਅਰ ਕਰਕੇ ਗਾਂਹ ਜੇ ਕਿਸੇ ਨੂੰ ਲੋੜ ਆ ਫਿਰ ਉਹਨਾਂ ਤੱਕ ਆਪਾਂ ਪਹੁੰਚਾਵਾਂਗੇ। ਅਤੇ ਬਾਕੀ ਬਾਈ ਮਿਲਦੇ ਹਾਂ ਫਿਰ ਆਪਾਂ ਅਗਲੇ ਐਪੀਸੋਡ ਵਿੱਚ, ਅਤੇ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਟੇਕ ਕੇਅਰ ਜੀ, ਰੱਬ ਰਾਖਾ ਮੁੰਡੇ।